ਤਾਂ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਪਾਦਾ ਜੀ ਪੜ੍ਹਾਈ ਤਾਂ ਕਿਸੇ ਹੋਰ ਮਤਲਬ ਵਾਸਤੇ ਹੋਇਆ ਕਰਦੀ ਹੈ, ਰੋਟੀਆਂ ਕਮਾਉਣ ਵਾਸਤੇ ਨਹੀਂ, ਰੋਟੀਆਂ ਤਾਂ ਵਾਹਿਗੁਰੂ ਨੇ ਦਿੱਤੀਆਂ ਹੀ ਦਿੱਤੀਆਂ ਨੇ। ਤਿੰਨ ਕਰਮ ਉਹ ਨਾਲ ਭੇਜਦਾ, ਪਹਿਲਾਂ ਹੁੰਦਾ ਪਰਾਲਬਧ, ਪਰਾਲਬਧ ਉਹ ਕਰਮ ਹੋਇਆ ਕਰਦੇ ਨੇ ਜਿਹੜੇ ਜਿਵੇਂ ਪੱਥੇ ਵਿੱਚੋਂ ਤੀਰ ਚੱਲ ਜਾਣ ਅਤੇ ਹੌਲੀ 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 ਆਪਣਾ ਸਫ਼ਰ ਤੈਅ ਕਰਦੇ ਹੋਏ ਲੱਖਾਂ ਮੀਲਾਂ ਤੋਂ ਸਮੇਂ ਸਿਰ ਸਿਰ ਆ ਕੇ ਲੱਗੀ ਜਾਣ, ਉਹ ਕਰਮ ਨੇ ਜਿਹੜੇ ਟਾਈਮ ਟਾਈਮ 'ਤੇ ਆ ਕੇ ਆਦਮੀ ਨੂੰ ਸੁੱਖ ਅਤੇ ਦੁੱਖ ਦਿੰਦੇ ਨੇ। ਸੰਚਿਤ ਕਰਮ ਉਹ ਨੇ ਜਿਹੜੇ ਅਸੀਂ ਹੁਣ ਕਰ ਰਹੇ ਹਾਂ, ਤੁਸੀਂ ਸੰਗਤ 'ਚ ਬੈਠੇ ਹੋ, ਇਹ ਦਰਗਾਹ ਦੇ ਵਿੱਚ ਜਮ੍ਹਾਂ ਹੋ ਜਾਣਾ ਹੈ, ਸੰਚਿਤ ਸਟੋਰ ਦੇ ਵਿੱਚ ਤੁਹਾਡੇ ਅੰਦਰ। ਕਿਰਿਆਮਾਨ ਉਹ ਨੇ ਜਿਹੜੇ ਤੁਸੀਂ ਹੁਣ ਕਰ ਰਹੇ ਹੋ, ਕੱਲ੍ਹ ਨੂੰ ਕਰੋਗੇ, ਪਰਸੋਂ ਨੂੰ ਕਰੋਗੇ, ਜਿਹੜੇ ਕਰਮ ਕੱਲ੍ਹ ਕਰ ਚੁੱਕੇ ਹੋ ਉਹ ਸੰਚਿਤ ਬਣ ਗਏ ਨੇ। ਸੋ ਇਸ ਤਰ੍ਹਾਂ ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਹੈ, ਪਰਾਲਬਧ ਹੁੰਦੀ ਹੈ। ਮਹਾਰਾਜ ਕਹਿੰਦੇ ਪਾਦਾ ਜੀ ਜੇ ਪੜ੍ਹਾਈ ਇਸੇ ਕਰਕੇ ਹੈ ਤਾਂ ਕਿਸੇ ਲੇਖੇ ਵਿੱਚ ਨਹੀਂ ਹੈ ਪੜ੍ਹਾਈ, ਤੁਸੀਂ ਜੇ ਮੈਨੂੰ ਪੜ੍ਹਾਈ ਕਰਾਉਣੀ ਹੈ ਮੈਨੂੰ ਉਹ ਪੜ੍ਹਾਈ ਕਰਾਓ, ਸੰਸਾਰ ਤੋਂ ਜਦੋਂ ਮੈਂ ਜਾਵਾਂ ਉਸ ਵੇਲੇ ਉਹ ਲੇਖੇ ਮੈਂ ਦੇਵਾਂ ਕਿ ਮੈਂ ਉੱਥੇ ਸੁਰਗੁਰੂ ਹੋਵਾਂ, ਤਨ ਤਨ ਕਹੇ ਸਭ ਹੋਏ ਮੁੱਖ ਉਜਲ ਹਰ ਦਰਗੇ ਸੋਏ, ਜਦੋਂ ਉੱਥੇ ਲੇਖਾ ਲੈਣਾ ਹੀ ਲੈਣਾ। ਮਹਾਰਾਜ ਕਹਿੰਦੇ ਨਾਨਕ ਆਖੇ ਰਹੀ ਮਨਾ ਸੁਣਿਓ ਸਿੱਖ ਸਹੀ, ਲੇਖਾ ਰੱਬ ਮੰਗੇਸਿਆ ਬੈਠਾ ਕੱਢ ਬਈ, ਤਰਵਾਂ ਪੌਸਣ ਆਕੀਆਂ ਬਾਕੀ ਜਿਨ੍ਹਾਂ ਰਹੀ, ਅਦਲਾ ਹੀ ਫਰੇਸ਼ਤਾ ਹੋਸੀ ਆਏ ਤਹੀ, ਆਪ ਜਾ ਨਾ ਸੁਜਈ ਪੀੜੀ ਗਲੀ ਪਈ, ਪੂਰਨ ਫੁੱਟੇ ਨਾਨਕਾ ਉੜ ਸੱਚ ਰਹੇ। ਮੈਨੂੰ ਉਹ ਪੜ੍ਹਾਈ ਪੜ੍ਹਾਓ ਜਿਹੜੀ ਦਰਗਾਹ ਦੇ ਵਿੱਚ ਸਾਥ ਦੇ, ਸਾਰਾ ਨਾਨਕ ਜੀ ਇਹੋ ਜਿਹੀ ਵੀ ਕੋਈ ਪੜ੍ਹਾਈ ਹੁੰਦੀ ਹੈ, ਇਹੋ ਜਿਹੇ ਵੀ ਕੋਈ ਲੇਖੇ ਹੁੰਦੇ ਨੇ। ਸ਼ਰਧਾ ਚਾਰ ਮਨ ਨੂੰ ਕਿਹਾ ਉਹ ਮਨਾ ਆਪਣਾ ਜਿਹੜੀ ਹਿੰਡ ਹੈ ਨਾ ਛੱਡ ਦੇ, ਇਹ ਬੱਚੇ ਨੂੰ ਪਛਾਣ ਇਸਦੇ ਨੇਤਰ ਕਿੰਨੇ ਖਿੱਚ ਪਾ ਰਹੇ ਨੇ, ਇਹਦੇ ਮਸਤਕ ਦੇ ਵੱਲ ਦੇਖ ਕਿਵੇਂ ਜੋਤ ਲੱਟ ਲੱਟ ਜਗ ਰਹੀ ਹੈ, ਇਹ ਕੋਈ ਅਵਤਾਰੀ ਜੀਵ ਆ ਗਿਆ, ਅਵਤਾਰੀ ਪੁਰਸ਼ ਆ ਗਿਆ, ਨਿਮਰਤਾ ਜਾ ਜਾ ਪੁੱਛ ਲਏ ਤੇ ਵੀ ਉਹ ਲੇਖੇ ਕਿਹੜੇ। ਉਸ ਵੇਲੇ ਬੇਨਤੀ ਕਰੀ ਕਹਿੰਦਾ ਹੇ ਨਾਨਕ ਜੀ ਕਿਰਪਾ ਕਰ, ਮੈਨੂੰ ਤਾਂ ਜਾਚ ਨਹੀਂ ਹੈ ਉਹ ਲੇਖੇ ਲੈਣ ਦੀ, ਅਤੇ ਤੂੰ ਕਿਰਪਾ ਕਰਕੇ ਮੈਨੂੰ ਉਹ ਜਾਚ ਦੇ ਦੇ ਉਹ ਲੇਖੇ ਲਿਖਣ ਦੀ ਜਿਹੜੇ ਦਰਗਾਹ ਦੇ ਵਿੱਚ ਜਾ ਕੇ ਪਤ ਜੈ ਜੈਕਾਰ ਕਰਾਉਣ, ਦੁਖੀ ਦਾ ਮੈਨੂੰ ਹੋਣ ਦੇਣ, ਕਿਰਪਾ ਕਰ ਮੈਨੂੰ ਉਹਦੀ ਕਲਮ ਵੀ ਦੱਸਦੇ ਕਿਹੜੀ ਹੈ, ਸਿਆਹੀ ਵੀ ਦੱਸਦੇ ਕਿਹੜੀ ਹੈ, ਕਾਗਜ਼ ਵੀ ਦੱਸਦੇ ਕਿਹੜਾ, ਅਤੇ ਉਹਦਾ ਉਸਤਾਦ ਵੀ ਕਿਹੜਾ, ਸਕੂਲ ਕਿਹੜਾ, ਕਿਰਪਾ ਕਰ ਮੈਨੂੰ ਉਹ ਗੱਲ ਸਮਝਾ ਦੇ। ਉਸ ਵੇਲੇ ਗੁਰੂ ਨਾਨਕ ਸਾਹਿਬ ਇਸ ਤਰ੍ਹਾਂ ਪ੍ਰਵਾਨ ਪਾਦਾ ਜੀ ਜੇ ਤੁਹਾਡੇ ਮਨ ਵਿੱਚ ਸੱਚਮੁੱਚ ਇਹ ਚਾਉ ਹੈ, ਜਾਣਨ ਦੀ ਇੱਛਾ ਹੈ ਤਾਂ ਧਿਆਨ ਦੇ ਨਾਲ ਸੁਣੋ। ਜਾਣ ਮੋਹ ਕਸ ਮਸ ਕਰ, ਇਹ ਜਿਹੜਾ ਮੋਹ ਹੈ ਨਾ ਹਮੈ ਦਾ ਪੁੱਤਰ, ਇਹ ਆਦਮੀ ਨੂੰ ਜੀਵ ਨੂੰ ਇੰਨੇ ਬੰਧਨ ਪਾ ਦਿੰਦਾ ਹੈ ਕਿ ਇਹ ਛੁੱਟ ਨਹੀਂ ਸਕਦਾ। ਦਾਦਾ ਜੀ ਇਹ ਜੋ ਹਉਮੈ ਹੈ ਇਹਨੂੰ ਜਾਲ, ਕਿਉਂਕਿ ਜਦ ਤੱਕ ਇਹ ਜਲਦੀ ਨਹੀਂ ਹੈ ਇਹ ਜੀਵ ਨੇ ਜੰਮਣਾ ਮਰਨਾ, ਜੰਮਣਾ ਮਰਨਾ ਹੈ। ਹਮੈ ਇਹ ਆਜ਼ਾਦ ਹੈ, ਹਮੈ ਕਰਮ ਕਮਾਏ, ਹਮੈ ਇਹੀ ਬੰਧਨਾ ਫਿਰ ਜੂ ਨਹੀਂ ਪਾਇਆ, ਇਹਨੂੰ ਜਾਲ ਲੈ। ਇਹਦੀ ਕਸਾ ਕੇ ਮਸ ਜਿਹੜੀ ਇਹਦੀ ਸਿਆਹੀ ਹੈ ਸਿਆਹੀ ਬਣਾ ਲੈ, ਅਤੇ ਜਿਹੜਾ ਕਾਗਜ਼ ਹੈ ਉਹ ਸ੍ਰੇਸ਼ਟ ਮਤ ਦਾ ਬਣਾ ਲੈ, ਮਤ ਕਾਗਜ਼ ਕਰ ਸਾਰ ਮਤ ਦਾ ਕਾਗਜ਼ ਬਣਾ ਲੈ। ਉਹ ਮਤ ਕਿਹੜੀ ਹੈ ਜਿਹੜੀ ਨਿਰਣਾ ਕਰਦੀ ਹੈ ਵੀ ਸੱਤ ਕਿਹੜੀ ਚੀਜ਼ ਹੈ ਅਸੱਤ ਕਿਹੜੀ ਚੀਜ਼ ਹੈ। ਸੱਤ ਹੈ ਵਾਹਿਗੁਰੂ ਇਸ ਸੰਸਾਰ ਦੇ ਉੱਤੇ, ਅਤੇ ਝੂਠ ਆਇਆ ਦੁਨੀਆ, ਇਹ ਛਿਨ ਛਿਨ ਦੇ ਵਿੱਚ ਬਦਲਦੀ ਤੁਰੀ ਜਾਂਦੀ ਹੈ, ਜਿਹੜਾ ਤੁਰ ਗਿਆ ਮੁੜ ਕੇ ਨਹੀਂ ਆਇਆ, ਨਵੇਂ ਹੋਰ ਆ ਜਾਂਦੇ ਨੇ, ਹੋਰ ਧੋਖਾ ਹੋ ਰਿਹਾ ਅਤੇ ਜ਼ੋਰਦਾਰ ਜੀਵ ਨਾਲ। ਸੱਤ ਅਤੇ ਸੱਤ ਦੀ ਵਿਚਾਰ ਕਰਨ ਵਾਲੀ ਬੁੱਧੀ ਦਾ ਤੂੰ ਕਾਗਜ਼ ਬਣਾ ਲੈ, ਪਾਓ ਕਲਮ ਪਿਆਰ ਦੀ ਕਲਮ ਬਣਾ ਲੈ, ਕਿਉਂਕਿ ਪਿਆਰ ਦੇ ਬਗੈਰ ਨਹੀਂ ਮਿਲਦਾ। ਸਾਚ ਕਹੂੰ ਸੁਣ ਲਿਓ ਸਵਾ ਜਿਨ ਪ੍ਰੇਮ ਕੀਓ, ਅਤੇ ਨਹੀਂ ਬਣਾਓ
ਪਿਆਰ ਦੀ ਜਦ ਕਲਮ ਬਣਾਏਗਾ ਤਾਂ ਫਿਰ ਲਿਖਾਰੀ ਨੂੰ ਬਣਾ ਲੈ ਚਿੱਤ ਨੂੰ। ਜੇ ਚਿੱਤ ਸਾਥ ਨਾ ਦੇਵੇ ਤਾਂ ਗੱਲ ਨਹੀਂ ਬਣਦੀ। ਐਸਾ ਬਣਵਾ ਜਦ ਕਰੋ ਵਾਹਿਗੁਰੂ ਦਾ ਪਿਆਰ ਕਾਜੀ ਸਾਹਿਬ ਤੁਹਾਡੀ ਨਵਾਜ਼ ਥਾਂ ਨਹੀਂ ਪਈ ਕਿਉਂਕਿ ਤੁਹਾਡਾ ਚਿੱਤ ਇਕਾਗਰ ਨਹੀਂ। ਤੂੰ ਤਾਂ ਘੋੜੇ ਖਰੀਦਦਾ ਫਿਰਦਾ ਸੀ, ਇਹ ਕਾਜੀ ਸਾਹਿਬ ਵਛੇਰੀ ਮੋੜਦੇ ਸੀ। ਮਹਾਰਾਜ ਕਹਿੰਦੇ ਨਾ ਇਹ ਜਿਹੜਾ ਚਿੱਤ ਹੈ ਇਹਨੂੰ ਲਿਖਾਰੀ ਬਣਾ ਲੈ। ਗੁਰੂ ਮੇਰੇ ਪੁੱਛ ਵਿਚਾਰ ਲਿਖ ਵਿਚਾਰ। ਹੁਣ ਤੂੰ ਗੁਰੂ ਦਾ ਲਿਖੋ ਉਸਤਾਦ ਤੇ ਤੱਤ ਬੇਤੇ ਮਹਾਂਪੁਰਸ਼ ਦੇ ਸਤਿਗੁਰੂ ਤੋਂ ਪੁੱਛੇ ਬਗੈਰ ਨਾ ਲਿਖੀ ਅਤੇ ਸਤਿਗੁਰੂ ਤੇ ਕੋਲ ਜਾ, ਉਹ ਦੱਸੇਗਾ ਵੀ ਕੀ ਲਿਖਣਾ। ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾ ਪਾਰ। ਇਹਦੇ ਉੱਤੇ ਚਿੱਤ ਦੇ ਉੱਤੇ ਚਿੱਤ ਦੀ ਇਕਾਗਰਤਾ ਦੇ ਨਾਲ ਇਹ ਸਾਰ ਬੁੱਧੀ ਦਾ ਜਿਹੜਾ ਕਾਗਜ਼ ਹੈ ਉਹਦੇ ਉੱਤੇ ਲਿਖ। ਉਹ ਸਤਨਾਮ ਸਤਨਾਮ ਲਿਖ ਲੈ ਗੁਰਾਂ ਨੂੰ ਸਤਨਾਮ ਸਤਨਾਮ ਲਿਖ ਲੈ ਗੁਰਾਂ ਨੂੰ
ਰੇਖਾ ਅੰਤ ਨਾ ਪਾ ਰਹਾ ਵਾ ਬਾਬਾ, ਇਹ ਰੇਖਾ ਲਿਖ ਜਾਣ, ਜਿੱਥੇ ਰੇਖਾ ਮੰਗੀ ਹੈ ਤਿੱਥੇ ਹੋਏ ਸੱਚਾ ਨਿਸ਼ਾਨ। ਲਿਖਣਾ ਤੂੰ ਜਾਣ ਦੇਖਾਏ ਲਿਖਣਾ ਬਾਬਾ, ਲਿਖਣਾ ਤੂੰ ਜਾਣ ਦੇਖਾਏ ਲਿਖਣਾ ਬਾਬਾ। ਜਿੱਥੇ ਲੇਖਾ ਮੰਗਿਆ ਤਿੱਥੇ ਹੋਏ ਸੱਚਾ ਨਿਸ਼ਾਨ। ਉੱਥੇ ਨਾਲ ਖੜਦਾ ਨਾਮ, ਸਹਾਇਤਾ ਕਰਦਾ ਜਾਂ ਕੋ ਮੁਸ਼ਕਲ ਹੱਥ ਬਣੇ ਟੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਗ ਵੀ ਭੱਜ ਸਕੇ। ਸਭੋ ਭੱਜੇ ਆਸਰਾ ਚੁੱਕੇ ਸਭ ਉਸਰਾਓ, ਚਿੱਤਾ ਵਾ ਉਸ ਪਾਰ ਉਰਾਓ, ਲੱਗੇ ਨਾ ਤੱਤੀ ਹੋ। ਕਹਿਣ ਲੱਗੇ ਪਾਤਾ ਜੀ, ਰਸਨਾ ਨਾਲ ਇਹ ਲੇਖਾ ਲਿਖਿਆ ਜਾਂਦਾ, ਵਾਹਿਗੁਰੂ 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 ਜਪ ਕੇ। ਸਵਾਸ ਨਾਲ ਇਹ ਲਿਖਿਆ ਜਾਂਦਾ, ਅੱਧਾ ਸਵਾਸ ਅੰਦਰ ਨੂੰ ਵਾਹੇ, ਬਾਹਰ ਨੂੰ ਗੁਰੂ। ਧੁਨੀ ਨਾਲ ਲਿਖਿਆ ਜਾਂਦਾ, ਧੁਨੀ ਬਣਾਉਣਾ ਬਣਾਉਣੀ ਪੈਂਦੀ ਹੈ, ਵਾਹੇ ਗੁਰੂ ਜੀ। ਆਗਿਆ ਚੱਕਰ 'ਚ ਲਿਖਿਆ ਜਾਂਦਾ, ਵਾਹਿਗੁਰੂ ਵਾਹਿਗੁਰੂ, ਗੁਰੂ ਦਾ ਧਿਆਨ ਰੱਖ ਕੇ ਲਿਖਿਆ ਜਾਂਦਾ। ਗੁਰ ਕੀ ਮੂਰਤ ਮਨਵੇ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਨ। ਤ੍ਰਿਪਤੀ ਵਿੱਚ ਲਿਖਿਆ ਜਾਂਦਾ, ਦਸਵੇਂ ਦੁਆਰ 'ਚ ਲਿਖਿਆ ਜਾਂਦਾ। ਇਹ ਲੇਖਾ ਪ੍ਰਵਾਨ ਹੈ, ਬਾਕੀ ਜਿਹੜੇ ਤੂੰ ਲੇਖੇ ਕਹਿੰਦਾ ਇਹ ਤਾਂ ਕੁਛ ਨਹੀਂ।